ਗਰਾਊਂਡ ਰਿਪੋਰਟਸ ਟੀਵੀ ਨਿਊਜ਼ ਇੰਡੀਆ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਸ਼ੌਰਾ ਸਿੰਘ ਪੰਨੂ। ਕਠੂਆ ਗੈਂਗ ਰੇਪ ਅਤੇ ਕਤਲਕਾਂਡ ਦੇ ਦੋਸ਼ੀਆਂ ਨੂੰ ਸਖ਼ਤ ਸਜ਼ਾਵਾਂ ਅਤੇ ਬੱਚੀ ਆਸਪਾ ਦੀ ਰੂਹ ਨੂੰ ਇਨਸਾਫ਼ ਦੇਣ ਦੀ ਮੰਗ ਨੂੰ ਲੈ ਕੇ ਸ਼ੇਰੇ ਪੰਜਾਬ ਪ੍ਰੈਸ ਕਲੱਬ ਅਤੇ ਹੋਰ ਸਮਾਜਿਕ ਜਥੇਬੰਦੀਆਂ ਨੇ ਕੱਢਿਆ ਕੈਂਡਲ ਮਾਰਚ। ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਪਿੰਡ ਪੋਵਿੰਡ ਵਿਖੇ ਪਹੁੰਚ ਕੇ ਸਤਨਾਮ ਵਾਹਿਗੁਰੂ ਦੇ ਜਾਪ ਕਰਨ ਉਪਰੰਤ ਮਾਸੂਮ ਆਸਪਾ ਦੀ ਰੂਹ ਦੀ ਸ਼ਾਂਤੀ ਲਈ ਕੀਤੀ ਅਰਦਾਸ। ਬੇਸ਼ੱਕ ਪਿਛਲੇ ਕੁਝ ਸਮੇਂ ਤੋਂ ਸਾਡੇ ਦੇਸ਼ ਅੰਦਰ ਬਲਾਤਕਾਰ ਵਰਗੀਆਂ ਘਿਨਾਉਣੀਆਂ ਘਟਨਾਵਾਂ ਵਿੱਚ ਵਾਧਾ ਹੋਇਆ ਆ, ਪਰ ਪਿਛਲੇ ਕੁਝ 2 ਕੁ ਮਹੀਨਿਆਂ ਤੋਂ ਇੱਕ ਵਾਪਰੀ ਕਠੂਆ ਵਿਖੇ ਘਟਨਾ ਨੇ ਦੇਸ਼ ਅਤੇ ਵਿਦੇਸ਼ ਦੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਵਾਪਰੀ ਘਿਨਾਉਣੀ ਘਟਨਾ ਨੂੰ ਲੈ ਕੇ ਜਿੱਥੇ ਕੁਝ ਇਨਸਾਫ਼ ਪਸੰਦ ਲੋਕਾਂ ਵੱਲੋਂ ਹਰ ਜਗ੍ਹਾ 'ਤੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਉੱਥੇ ਹੀ ਅੱਜ ਕਸਬਾ ਭਿੱਖੀਵਿੰਡ ਅਤੇ ਆਸ ਪਾਸ ਦੇ ਇਲਾਕੇ ਦੇ ਸਮਾਜ ਸੇਵੀ ਅਤੇ ਹੋਰ ਇਨਸਾਫ਼ ਪਸੰਦ ਲੋਕਾਂ ਨੇ ਇਕੱਠੇ ਹੋ ਕੇ ਆਸਪਾ ਨਾਂ ਦੀ ਮਾਸੂਮ ਬੱਚੀ ਨਾਲ ਹੋਏ ਅਤਿਆਚਾਰ ਅਤੇ ਉਸਦੀ ਮੌਤ ਦਾ ਇਨਸਾਫ਼ ਦਿਵਾਉਣ ਲਈ ਆਵਾਜ਼ ਬੁਲੰਦ ਕਰਨ ਦਾ ਨਿਰਣਾ ਲਿਆ, ਜਿਸ ਅਧੀਨ ਉਹਨਾਂ ਸਾਰੇ ਇਨਸਾਫ਼ ਪਸੰਦ ਲੋਕਾਂ ਵੱਲੋਂ, ਜਿਸ ਵਿੱਚ ਸ਼ੇਰੇ ਪੰਜਾਬ ਪ੍ਰੈਸ ਕਲੱਬ ਅਤੇ ਹੋਰ ਸਮਾਜ ਸੇਵੀ ਅਤੇ ਨੌਜਵਾਨ ਜਥੇਬੰਦੀਆਂ ਸ਼ਾਮਲ ਸਨ, ਇਲਾਕੇ ਦੇ ਮੁਦਵਰ ਸ਼ਾਮਲ ਸਨ, ਉਹਨਾਂ ਵੱਲੋਂ ਕੈਂਡਲ ਮਾਰਚ ਕੀਤਾ ਗਿਆ ਹੈ ਅਤੇ ਇਨਸਾਫ਼ ਦੀ ਮੰਗ ਕੀਤੀ ਗਈ ਆ। ਇਹ ਇੱਕ ਬਹੁਤ ਹੀ ਅੱਤ ਦਰਜੇ ਦੀ ਘਿਨਾਉਣੀ ਘਟਨਾ ਵਾਪਰੀ ਹੈ, ਜਿਸ ਨੇ ਇਹ ਚਿੰਤਾ ਪੈਦਾ ਕਰ ਦਿੱਤੀ ਹੈ ਕਿ ਸਮਾਜ ਸਾਡਾ ਕਿਸ ਦਿਸ਼ਾ ਵੱਲ ਜਾ ਰਿਹਾ ਹੈ। ਸਭ ਤੋਂ ਖਤਰਨਾਕ ਗੱਲ ਇਹ ਵੀ ਹੈ ਕਿ ਉਹਨਾਂ ਲੋਕਾਂ ਦੇ ਬਲਾਤਕਾਰੀਆਂ ਦੀ ਪਿੱਠ 'ਤੇ ਖੜਨ ਵਾਲੇ ਕੋਈ ਹੋਰ ਲੋਕ ਨਹੀਂ, ਸਗੋਂ ਹਕੂਮਤ ਦੇ ਹੀ ਉਹ ਲੋਕ ਸ਼ਾਮਲ ਸਨ ਜੋ ਸੱਤਾ ਵਿੱਚ ਕਾਬਜ ਸਨ। ਇਸ ਲਈ ਇਨਸਾਫ਼ ਦਿਵਾਉਣਾ ਹੋਰ ਵੀ ਮੁਸ਼ਕਲ ਹੋ ਜਾਂਦਾ ਹੈ ਜਦੋਂ ਅਜਿਹੀਆਂ ਤਾਕਤਾਂ ਪਿੱਛੇ ਕੰਮ ਕਰਦੀਆਂ ਨੇ। ਇਸ ਲਈ ਇਕੱਠੇ ਹੋ ਕੇ ਉਪਰਾਲਾ ਕਰਨ ਵਾਸਤੇ ਅੱਜ ਜੋ ਹਮਲਾ ਮਾਰਿਆ ਗਿਆ ਹੈ, ਉਸ ਮਾਸੂਮ ਆਸਪਾ ਦੀ ਆਤਮਾ ਦੀ ਸ਼ਾਂਤੀ ਲਈ ਕੈਂਡਲ ਮਾਰਚ ਕੱਢਿਆ ਗਿਆ ਹੈ ਅਤੇ ਇਹਨਾਂ ਇਨਸਾਫ਼ ਪਸੰਦ ਲੋਕਾਂ ਵੱਲੋਂ ਉਸ ਦੇ ਇਨਸਾਫ਼ ਦੀ ਮੰਗ ਕੀਤੀ ਗਈ ਆ ਅਤੇ ਦੋਸ਼ੀਆਂ ਨੂੰ ਸਖ਼ਤ ਸਜ਼ਾਵਾਂ ਦੇਣ ਦੀ ਮੰਗ ਉਠਾਈ ਗਈ ਆ। ਇਸ ਲਈ ਪੇਸ਼ ਹੈ ਗਰਾਊਂਡ ਰਿਪੋਰਟਸ ਟੀਵੀ ਨਿਊਜ਼ ਇੰਡੀਆ ਦੀ ਇਹ ਵਿਸ਼ੇਸ਼ ਰਿਪੋਰਟ। ਇਸ ਮੌਕੇ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਪ੍ਰਭ ਸ਼ਰਨ ਫਾਊਂਡੇਸ਼ਨ ਦੇ ਨੌਜਵਾਨ ਆਗੂ ਗੁਰਸ਼ਰਨ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਅੱਜ ਦਾ ਇਹ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਹੈ, ਇਹਦਾ ਕੀ ਉਦੇਸ਼ ਹੈ ਅਤੇ ਕੀ ਤੁਸੀਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ? ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਦੋਸਤਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਹੈ ਕਿ ਆਪਾਂ ਸਭ ਤੋਂ ਪਹਿਲਾਂ ਇਹ ਵੇਖੀਏ ਕਿ ਸਾਡੀ ਧੀ ਕਿੱਥੇ ਸੇਫ ਆ, ਲੜਕੀ ਕਿੱਥੇ ਸੇਫ ਆ। ਆਪਾਂ ਨੂੰ ਸਾਰਿਆਂ ਨੂੰ ਰਲ ਕੇ ਹੱਲਾ ਮਾਰਨਾ ਪੈਣਾ ਹੈ, ਕਿਉਂਕਿ ਇਹ ਸਿਰਫ ਜੰਮੂ ਦੇ ਇਲਾਕੇ ਦੀ ਘਟਨਾ ਨਹੀਂ ਆ ਜਾਂ ਫਿਰ ਕਿਸੇ ਲੁਧਿਆਣੇ ਦੀ ਘਟਨਾ ਨਹੀਂ ਆ, ਇਹ ਕਿਤੇ ਵਾਪਰ ਸਕਦੀ ਆ। ਕਈ ਘਟਨਾਵਾਂ ਤਾਂ ਸਾਹਮਣੇ ਆ ਜਾਂਦੀਆਂ ਪਰ ਕਈ ਨਹੀਂ ਸਾਹਮਣੇ ਆਉਂਦੀਆਂ। ਬਹੁਤ ਸਾਰੀਆਂ ਇੱਦਾਂ ਦੀਆਂ ਧੀਆਂ ਹੈ ਕਿ ਜਿਹੜੀਆਂ ਕੁਝ ਤਾਂ ਕਿਸੇ ਵੀ ਤਰ੍ਹਾਂ ਉਹ ਸ਼ਿਕਾਰ ਹੋ ਰਹੀਆਂ ਕਿਸੇ ਵੀ ਚੀਜ਼ ਦਾ, ਅਤੇ ਮੈਂ ਇਨਸਾਫ਼ ਦੀ ਮੰਗ ਕਰਦਾ ਸਰਕਾਰ ਤੋਂ ਸਭ ਤੋਂ ਪਹਿਲਾਂ। ਅਤੇ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਹੈ ਕਿ ਐਜੂਕੇਸ਼ਨ ਦੇਣ ਤੋਂ ਪਹਿਲਾਂ, ਐਜੂਕੇਸ਼ਨ ਵੀ ਜ਼ਰੂਰੀ ਆ ਪਰ ਐਜੂਕੇਸ਼ਨ ਤੋਂ ਪਹਿਲਾਂ ਸਾਡੀ ਕੁੜੀਆਂ ਨੂੰ ਸੇਫਟੀ ਦਿਓ ਕਿ ਉਹ ਸੇਫ ਹੈਗੀਆਂ। ਸਭ ਤੋਂ ਪਹਿਲਾਂ ਇਹ ਸੇਫਟੀ ਦੀ ਮੰਗ ਕਰਦੇ ਹਾਂ। ਪੋਲੀਓ ਦੀਆਂ ਬੂੰਦਾਂ ਵੀ ਦਿੱਤੀਆਂ ਜਾ ਰਹੀਆਂ ਜ਼ਿਲ੍ਹੇ ਦੇ ਵਿੱਚ ਤਾਂ ਕਿ ਪੋਲੀਓ ਦੀਆਂ ਬੂੰਦਾਂ ਦੇ ਕੇ ਅਸੀਂ ਲੋਕਾਂ ਨੂੰ ਬਚਾ ਸਕੀਏ, ਪਰ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਜਾ ਕੇ ਵੇਖ ਲਓ, ਜੇ ਤੁਸੀਂ ਸਰਵੇ ਕਰਾ ਕੇ ਵੇਖੋ ਤਾਂ ਸਭ ਤੋਂ ਵੱਧ ਘਟਨਾਵਾਂ ਇਹ ਨਿਕਲਣਗੀਆਂ। ਮੈਨੂੰ ਲੱਗਦਾ ਹੈ ਕਿ ਪੋਲੀਓ ਦੀਆਂ ਬੂੰਦਾਂ ਤੋਂ ਪਹਿਲਾਂ ਸਾਨੂੰ ਧੀਆਂ ਦੀ ਸੇਫਟੀ ਕਰਨੀ ਪੈਣੀ ਹੈ। ਅੱਜ ਦੇ ਸੰਦਰਭ ਵਿੱਚ ਤੁਸੀਂ ਕਿਹੋ ਜਿਹੀ ਮੰਗ ਕਰੋਗੇ ਇਨਸਾਫ਼ ਲਈ ਅਤੇ ਦੋਸ਼ੀ ਲਈ? ਮੈਂ ਇਹੀ ਮੰਗ ਕਰਾਂਗਾ ਕਿ ਜਿਹੜੇ ਦੋਸ਼ੀ ਆ
ਅਤੇ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਜੇ ਉਹ ਕਾਰਵਾਈ ਦੇ ਵਿੱਚ ਸਾਹਮਣੇ ਆ ਜਾਂਦੇ ਆ ਤਾਂ ਉਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ ਜਿੰਨੀ ਵੀ ਹੋ ਸਕਦੀ ਆ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗ ਸਕੇ ਕਿ ਜੇ ਅਸੀਂ ਕਿਸੇ ਵੀ ਧੀ ਦੇ ਨਾਲ ਗਲਤ ਕਰਦੇ ਹਾਂ ਤਾਂ ਸਾਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲ ਸਕਦੀ ਹੈ। ਕੇਂਦਰ ਸਰਕਾਰ ਵੱਲੋਂ ਅੱਜ ਇੱਕ ਐਕਟ ਪਾਸ ਕੀਤਾ ਗਿਆ, ਮੈਨੂੰ ਪਤਾ, ਬਿਲਕੁਲ ਮੈਨੂੰ ਪਤਾ ਹੈ, ਉਹਨਾਂ ਨੇ ਐਕਟ ਪਾਸ ਕਰ ਦਿੱਤਾ। ਵੇਖੋ, ਸਰਕਾਰ ਦੀ ਮੈਂ ਗੱਲ ਨਹੀਂ ਕਰਦਾ, ਮੈਂ ਨਹੀਂ ਕਹਿੰਦਾ ਕੋਈ ਸਰਕਾਰ ਗਲਤ ਆ ਜਾਂ ਸਹੀ ਆ। ਇਹਦੇ ਵਿੱਚ ਅਸੀਂ ਕੀਤੀ ਆ ਜਸਟਿਸ ਦੀ ਮੰਗ ਸਭ ਤੋਂ ਪਹਿਲਾਂ, ਕਿਉਂਕਿ ਸੁਪਰੀਮ ਕੋਰਟ ਆ, ਹਾਈ ਕੋਰਟ ਆ, ਅਸੀਂ ਸਰਕਾਰ ਦੀ ਕੋਈ ਇਹਦੇ ਵਿੱਚ ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਸਿਰਫ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇ ਐਕਟ ਪਾਸ ਕੀਤਾ ਗਿਆ ਹੈ ਤਾਂ ਉਹਨੂੰ ਲਾਗੂ ਵੀ ਕਰਨ, ਕਿਉਂਕਿ ਕੁਝ ਚਿਰ ਬਾਅਦ ਉਹਦੇ 'ਚ ਫਿਰ ਸੋਧ ਕਰ ਦਿੱਤੀ ਜਾਂਦੀ ਹੈ। ਸਰਕਾਰ ਦੀ ਗੱਲ ਤੋਂ ਹਾਂ ਛੇੜੀ ਹੈ, ਇਹਦੇ ਵਿੱਚ ਆਸ ਪਾਸ ਦੇ ਵਿੱਚ ਪ੍ਰੋਬਲਮ ਹੀ ਇਹ ਆਈ ਸੀ ਕਿ ਸੱਤਾਧਾਰੀ ਧਿਰ ਦੇ ਨੁਮਾਇੰਦੇ ਜਿਹੜੇ ਆ ਉਹ ਬਲਾਤਕਾਰੀ ਜਿਨ੍ਹਾਂ 'ਤੇ ਇਲਜ਼ਾਮ ਲੱਗ ਰਹੇ ਉਹਨਾਂ ਦੀ ਪਿੱਠ 'ਤੇ ਆਣ ਕੇ ਖੜ੍ਹੇ ਹੋ ਗਏ ਸੀ, ਜਿਨ੍ਹਾਂ ਵਿੱਚ ਉਸ ਵੇਲੇ ਹਕੂਮਤ ਜਿਹੜੀ ਆ ਉੱਥੋਂ ਜੰਮੂ ਕਸ਼ਮੀਰ ਦੀ ਉਹਦੇ 2 ਕੈਬਨਿਟ ਮੰਤਰੀ ਵੀ ਸ਼ਾਮਿਲ। ਹਾਂਜੀ ਹਾਂਜੀ ਹਾਂਜੀ, ਮੈਂ ਪੜ੍ਹਿਆ ਸੀ, ਸਾਰੀ ਨਿਊਜ਼ ਪੜ੍ਹੀ ਆ, ਨਿਊਜ਼ ਪੜ੍ਹਨ ਤੋਂ ਬਾਅਦ ਹੀ ਅਸੀਂ ਆਏ ਹਾਂ, ਪਰ ਫਿਰ ਵੀ ਅਸੀਂ ਸ਼ਾਂਤੀਪੂਰਵਕ ਸਰਕਾਰ ਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਜੇ ਤੁਸੀਂ ਸੱਤਾ ਦੇ ਵਿੱਚ ਹੈਗੇ ਜੇ ਇਸ ਵਕਤ, ਜੇ ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਆ ਨਰਿੰਦਰ ਮੋਦੀ ਜੀ ਦੀ, ਅਤੇ ਜਾਂ ਜਿਸ ਦੀ ਵੀ ਸਰਕਾਰ ਆ, ਮੈਨੂੰ ਇਹੀ ਮੰਗ ਕਰਨਾ ਚਾਹੂੰਗਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਜਸਟਿਸ ਦਿੱਤਾ ਜਾਵੇ, ਸਾਡੀ ਇਹੀ ਮੰਗ ਆ। ਅਸੀਂ ਕਿਸੇ ਧਿਰ ਬਾਰੇ ਜਾਂ ਕਿਸੇ, ਮੈਂ ਹੀ ਕਹਿਣਾ ਚਾਹੂੰਗਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੀ ਅਸੀਂ ਵੋਟ ਯੂਜ਼ ਕੀਤੀ ਸੀ ਉਹ ਬਿਲਕੁਲ ਸਹੀ ਬੰਦੇ ਨੂੰ ਯੂਜ਼ ਕਰੀਏ। ਕੁਲਜੀਤ ਸਿੰਘ ਆਜ਼ਾਦ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਮਸਲੇ 'ਤੇ ਕੀ ਕਹਿਣਾ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ। ਮੈਂ ਦੋਸਤੋ ਇਹੀ ਕਹਿਣਾ ਚਾਹੁੰਦਾ ਵਾਂ ਕਿ ਵੀ ਵਾਂਟ ਜਸਟਿਸ ਫਾਰ ਆਸਫਾ। ਅਸੀਂ ਜਿਹੜਾ ਅੱਜ ਰੋਸ ਮਾਰਚ ਜਿਹੜਾ ਕੱਢਿਆ ਵਾ, ਇਹ ਆਸਫਾ ਦੀ ਜਿਹੜੀ 8 ਸਾਲ ਦੀ ਬੱਚੀ ਨਾਲ 7-8 ਦਿਨ ਜਿਸ ਵੀ ਜਗ੍ਹਾ ਵਿੱਚ ਹੋਇਆ, ਅਸੀਂ ਸਭ ਨੇ ਪੜ੍ਹਿਆ ਸੁਣਿਆ ਵੀ ਹੈ, ਜਿਸ ਵੀ ਜਗ੍ਹਾ ਵਿੱਚ ਰੇਪ ਹੋਇਆ, ਜਿਸ ਵੀ ਤਰੀਕੇ ਨਾਲ ਉਹਦਾ ਹੋਇਆ, ਕਤਲ ਹੋਇਆ, ਉਹ ਬੜਾ ਮਰਡਰ ਮਾੜੇ ਤਰੀਕੇ ਨਾਲ ਹੋਇਆ, ਅਸੀਂ ਬੜੀ ਸ਼ਰਮਨਾਕ ਘਟਨਾ ਹੋਈ ਹੈ। ਅਸੀਂ ਇਸ ਵਾਸਤੇ ਇਹੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਆਸਫਾ ਦੇ ਦੋਸ਼ੀਆਂ ਨੂੰ ਸਖ਼ਤ ਤੋਂ ਸਖ਼ਤ ਸਜ਼ਾਵਾਂ ਦਿੱਤੀਆਂ ਜਾਣ ਅਤੇ ਜਲਦ ਤੋਂ ਜਲਦ ਉਹਨਾਂ ਨੂੰ ਜਿਹੜਾ ਉਹ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣ ਅਤੇ ਆਸਫਾ ਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਸ਼ਾਂਤਮਈ ਢੰਗ ਨਾਲ ਕੱਢਿਆ, ਅਤੇ ਹੁਣ ਅਸੀਂ ਇਸ ਵਕਤ ਪਹੂ ਪਿੰਡ ਦੇ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਵਿਖੇ ਆਸਫਾ ਦੀ ਆਤਮਿਕ ਸ਼ਾਂਤੀ ਵਾਸਤੇ ਅਰਦਾਸ ਕਰ। ਹੁਣ ਅਸੀਂ ਗੱਲਬਾਤ ਕਰਦੇ ਹਾਂ ਸ਼ੇਰੇ ਪੰਜਾਬ ਪ੍ਰੈਸ ਕਲੱਬ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਗੋਲਨ ਹੋਣਾ ਨਾਲ। ਗੋਲਨ ਸਾਹਿਬ, ਤੁਸੀਂ ਅੱਜ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਹੈ, ਇਹ ਆਸਫਾ ਦੇ ਇਨਸਾਫ ਵਾਸਤੇ ਤੁਸੀਂ ਕਿਹੋ ਜਿਹਾ ਇਨਸਾਫ ਮੰਗਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਦੇ ਜਨਮ ਸਥਾਨ 'ਤੇ ਖੜ੍ਹੇ ਹਾਂ। ਬੜੇ ਦੁੱਖ ਦੀ ਗੱਲ ਆ ਕਿ ਇੱਕ ਮਾਸੂਮ ਬਾਲੜੀ ਦੇ ਨਾਲ ਇੰਨਾ ਘਿਓਣਾ ਕਾਰਨਾਮਾ ਹੋਣਾ ਬੜੇ ਦੁੱਖ ਦੀ ਗੱਲ ਆ, ਕਿਉਂਕਿ ਇਸ ਕਾਰਨਾਮੇ ਦੇ ਨਾਲ ਜਿਹੜੀ ਦੁਨੀਆ ਸਾਰੀ ਹਿੱਲ ਚੁੱਕੀ ਆ, ਸਾਡਾ ਜਿਹੜਾ ਮਨ ਆ ਦੁਖੀ ਆ ਕਿ ਇਹ ਜਿਹੜੀ ਬੱਚੀ ਆ, ਕੁਝ ਲੋਕ ਤਾਂ ਸਮਝਦੇ ਹੋਣਗੇ ਇਹ ਮੁਸਲਿਮ ਘਰਾਣੇ ਦੀ ਬੱਚੀ ਆ, ਪਰ ਪਿਆਰੇ ਵੀਰੋ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਨਾਰਾ ਦਿੱਤਾ ਹੈ, ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਬੋ। ਜੇਕਰ ਅਸੀਂ ਸਿੱਖ ਹਾਂ ਤੇ ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਬੋਧੀ ਹੋਵੇ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹਨ। ਇਹ ਜਿਹੜਾ ਘਿਨਾਉਣਾ ਕਾਰਵਾਈ ਕੀਤੀ ਆ ਦੁਸ਼ਟਾਂ ਨੇ, ਮੈਂ ਸ਼ੇਰੇ ਪੰਜਾਬ ਪ੍ਰੈਸ ਕਲੱਬ ਦਾ ਸੀਨੀਅਰ ਮੀਤ ਪ੍ਰਧਾਨ ਹੋਣ ਦੇ ਨਾਤੇ ਦੇ ਕੇਂਦਰ ਸਰਕਾਰ ਨਰਿੰਦਰ ਮੋਦੀ ਜੀ ਪਾਸੋਂ ਔਰ ਦੇਸ਼ ਦੇ ਰਾਸ਼ਟਰਪਤੀ ਪਾਸੋਂ ਮੰਗ ਕਰਦਾ ਕਿ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਇੰਨੀ ਸਖ਼ਤ ਸਜ਼ਾ ਦਿੱਤੀ ਜਾਵੇ, ਕਿਉਂਕਿ ਅੱਗੇ ਤੋਂ ਜਿਹੜੇ ਲੋਕ ਐਸੀਆਂ ਘਿਨਾਉਣੀਆਂ ਹਰਕਤਾਂ ਕਰ ਰਹੇ ਆ
ਉਹਨਾਂ ਨੂੰ ਮਤ ਮਿਲ ਸਕੇ ਵੀ ਕਿਸੇ ਦੀ ਧੀ ਦੇ ਨਾਲ ਜਿਹੜਾ ਐਸਾ ਘਿਨਾਉਣਾ ਅਪਰਾਧ ਕਰਨਾ ਬੰਜਰ ਅਪਰਾਧ ਆ। ਔਰ ਬੜੇ ਦੁੱਖ ਦੀ ਗੱਲ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਗੱਦੀ ਦੇ ਬਿਰਾਜਮਾਨ ਹੈ, ਸਭ ਕੁਝ ਦਿਖ ਰਿਹਾ ਹੈ, ਪਰ ਦੋਸ਼ੀਆਂ ਨੂੰ ਅਜੇ ਤੱਕ ਜੇਕਰ ਸਜ਼ਾ ਨਹੀਂ ਦੇ ਸਕਿਆ। ਮੰਤਰੀ ਜੀ ਧੀਆਂ ਦੇ ਰਹਿਮ ਕਰੋ, ਇਨਸਾਫ਼ ਕਰੋ, ਆਸਵਾ ਬੱਚੀ ਨੂੰ ਦੇ ਨਾਲ ਇਨਸਾਫ਼ ਕਰੋ, ਮਾਪਿਆਂ ਨਾਲ ਇਨਸਾਫ਼ ਕਰੋ, ਸਾਰੀਆਂ ਕੌਮਾਂ ਨਾਲ ਇਨਸਾਫ਼ ਕਰੋ। ਉਹਨਾਂ ਦੀ ਚਾਰਜਸ਼ੀਟ ਦਾਖਲ ਹੋ ਗਈ ਹੈ ਜੀ, ਹੁਣ ਤੁਸੀਂ ਕੀ ਚਾਹੁੰਦੇ ਜੇ ਮੁਕੱਦਮੇ ਦੀ ਰੋਜ਼ਾਨਾ ਸੁਣਵਾਈ ਹੋਵੇ? ਹਾਂ ਬਿਲਕੁਲ ਜੀ, ਰੋਜ਼ਾਨਾ ਸੁਣਵਾਈ ਹੋਵੇ, ਜਿਹੜੀ ਹੈ ਦੋਸ਼ੀਆਂ ਨੂੰ ਜਿਹੜੀ ਆ ਫਟਾਫਟ ਜਿਹੜੀ ਆ ਸਜ਼ਾ ਮਿਲ ਸਕੇ, ਔਰ ਜਿਹੜੇ ਸਾਡੇ ਦੇਸ਼ ਦੇ ਪੂਰੇ ਭਾਰਤ ਦੇ ਲੋਕ ਉਹਨਾਂ ਨੂੰ ਪਤਾ ਚੱਲ ਸਕੇ ਵੀ ਜਿਹੜੀ ਆ ਸਜ਼ਾ ਕਿਸ ਤਰ੍ਹਾਂ ਮਿਲਦੀ ਹੈ ਅਤੇ ਉਹਦੀ ਸਜ਼ਾ ਦੇ ਹੱਕਦਾਰ ਜਿਹੜੇ ਦੋਸ਼ੀ ਫਾਂਸੀ 'ਤੇ ਕਿਸ ਤਰ੍ਹਾਂ ਟੰਗੇ ਜਾਂਦੇ ਆ। ਮੈਂ ਇੰਨੀਆਂ ਗੱਲਾਂ ਦੇ ਨਾਲ ਆਪ ਸਾਰਿਆਂ ਦਾ ਧੰਨਵਾਦ ਕਰਦਾ ਔਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਐਤਵਾਰ ਸ਼ਾਮ ਨੂੰ ਜ਼ਿਲ੍ਹਾ ਤਰਨ ਤਾਰਨ ਦੇ ਕਸਬਾ ਭਿੱਖੀ ਪਿੰਡ ਦੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਪੱਟੀ ਰੋਡ ਭਿੱਖੀ ਪਿੰਡ ਤੋਂ ਇੱਕ ਕੈਂਡਲ ਮਾਰਚ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਸ਼ੇਰੇ ਪੰਜਾਬ ਪ੍ਰੈਸ ਕਲੱਬ ਦੇ ਮੈਂਬਰਾਂ ਤੋਂ ਇਲਾਵਾ ਪਰਮ ਸ਼ਰਨ ਫਾਊਂਡੇਸ਼ਨ, ਨੌਜਵਾਨ ਵਾਤਾਵਰਨ ਸੰਭਾਲ ਲਹਿਰ ਦੇ ਮੈਂਬਰਾਂ ਅਤੇ ਇਲਾਕੇ ਦੇ ਮੋਹਤਬਰ ਲੋਕਾਂ ਨੇ ਸ਼ਮੂਲੀਅਤ ਕੀਤੀ। ਇਹ ਕੈਂਡਲ ਮਾਰਚ ਕਠੂਆ ਵਿਖੇ 8 ਸਾਲਾਂ ਦੀ ਮਾਸੂਮ ਬੱਚੀ ਆਸਪਾ ਦੇ ਕਾਤਲਾਂ ਅਤੇ ਦੋਸ਼ੀਆਂ ਨੂੰ ਸਖ਼ਤ ਸਜ਼ਾਵਾਂ ਦੇਣ ਅਤੇ ਆਸਪਾ ਦੀ ਰੂਹ ਦੀ ਸ਼ਾਂਤੀ ਲਈ ਕੱਢਿਆ ਗਿਆ। ਇਹ ਮਾਰਚ ਭਿੱਖੀ ਪਿੰਡ ਦੇ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਗੁਰਦੁਆਰਾ ਜਨਮ ਸਥਾਨ ਪਿੰਡ ਪਹੁ ਪਿੰਡ ਵਿਖੇ ਪੁੱਜਾ। ਗੁਰਦੁਆਰਾ ਸਾਹਿਬ ਵਿਖੇ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਉਪਰੰਤ ਮਾਸੂਮ ਆਸਪਾ ਦੀ ਰੂਹ ਦੀ ਸ਼ਾਂਤੀ ਲਈ ਗੁਰੂ ਘਰ ਅਰਦਾਸ ਵੀ ਕੀਤੀ ਗਈ। ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕਰਨ ਉਪਰੰਤ ਇਹ ਮਾਰਚ ਸਮਾਪਤ ਹੋ ਗਿਆ।